ਪੜਕੜੀ ਦੇ ਜ਼ਬਰਦਸਤ ਫਾਇਦੇ ਜਾਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਨੰਬਰ 1, ਫੜਕੜੀ ਦੀ ਵਰਤੋਂ ਸਰੀਰ ਦੇ ਕਿਸੇ ਵੀ ਹਿੱਸੇ ਵਿੱਚੋਂ ਖੂਨ ਰੋਕਣ ਲਈ ਕੀਤੀ ਜਾਂਦੀ ਹੈ। ਸੱਟ ਲੱਗਣ ਤੇ ਫੜਕੜੀ ਦਾ ਟੁਕੜਾ ਲਗਾਉਣ ਨਾਲ ਖੂਨ ਵਗਣਾ ਬੰਦ ਹੋ ਜਾਂਦਾ ਹੈ। ਨੰਬਰ 2, ਫੜਕੜੀ ਮੂੰਹ ਦੀਆਂ ਕਈ ਸਮੱਸਿਆਵਾਂ ਤੋਂ ਰਾਹਤ ਦਿੰਦੀ ਹੈ। ਜੇਕਰ ਤੁਹਾਡੇ ਮੂੰਹ ਵਿੱਚੋਂ ਬਦਬੂ ਆਉਂਦੀ ਹੈ ਤਾਂ ਪਾਣੀ ਵਿੱਚ ਫੜਕੜੀ ਘੋਲ ਕੇ ਉਸ ਪਾਣੀ ਨਾਲ ਕੁਰਲੀ ਕਰਨ ਨਾਲ ਮੂੰਹ ਦੀ ਬਦਬੂ ਅਤੇ ਮੂੰਹ ਵਿੱਚ ਕੀੜੇ ਹੋਣ ਤੋਂ ਵੀ ਆਰਾਮ ਮਿਲ ਜਾਂਦਾ ਹੈ। ਨੰਬਰ 3, ਜੇਕਰ ਕਿਸੇ ਦੇ ਪੈਰਾਂ ਵਿੱਚੋਂ ਬਹੁਤ ਹੀ ਜ਼ਿਆਦਾ ਬਦਬੂ ਆਉਂਦੀ ਰਹਿੰਦੀ ਹੈ ਤਾਂ ਫੜਕੜੀ ਦੇ ਪਾਣੀ ਨਾਲ ਪੈਰਾਂ ਨੂੰ ਧੋ ਲਵੋ, ਕੁਝ ਦਿਨਾਂ ਵਿੱਚ ਹੀ ਫਰਕ ਨਜ਼ਰ ਆਵੇਗਾ। ਨੰਬਰ 4, ਜੇਕਰ ਤੁਸੀਂ ਵਾਲਾਂ ਵਿੱਚ ਸਿੱਕਰੀ ਤੋਂ ਤੰਗ ਆ ਚੁੱਕੇ ਹੋ ਤਾਂ ਹਫ਼ਤੇ ਵਿੱਚ 2 ਵਾਰ ਫੜਕੜੀ ਦੇ ਪਾਣੀ ਨਾਲ ਸਿਰ ਧੋ ਲਵੋ। ਇਸ ਨਾਲ ਵਾਲਾਂ ਦੀਆਂ ਹੋਰ ਵੀ ਕਈ ਪ੍ਰੋਬਲਮਸ ਦੂਰ ਹੋਣਗੀਆਂ। ਨੰਬਰ 5, ਸ਼ੇਵ ਕਰਨ ਤੋਂ ਬਾਅਦ ਮਰਦਾਂ ਨੂੰ ਫੜਕੜੀ ਦੇ ਪਾਣੀ ਨਾਲ ਫੇਸ ਵਾਸ਼ ਕਰਨਾ ਚਾਹੀਦਾ ਹੈ। ਨੰਬਰ 6, ਜੇਕਰ ਤੁਹਾਡੇ ਸਰੀਰ ਉੱਪਰ ਕਿਸੇ ਵੀ ਤਰ੍ਹਾਂ ਦੀ ਸੋਜ ਹੈ ਤਾਂ ਗੁਣਗੁਣੇ ਪਾਣੀ ਵਿੱਚ ਨਮਕ ਤੇ ਫਟਕੜੀ ਪਾ ਕੇ ਉਸ ਅੰਗ ਨੂੰ ਸਾਫ਼ ਕਰੋ ਤੇ ਕੁਝ ਦੇਰ ਉਸ ਪਾਣੀ ਵਿੱਚ ਰੱਖੋ, ਤੁਹਾਨੂੰ ਰਾਹਤ ਮਿਲੇਗੀ। ਨੰਬਰ 7, ਕਿਸੇ ਵੀ ਵਿਅਕਤੀ ਨੂੰ ਸਿਰ ਵਿੱਚ ਜੂਆਂ ਹਨ ਤਾਂ ਫੜਕੜੀ ਨੂੰ ਕੁੱਟ ਕੇ ਲਗਾਉਣ ਨਾਲ ਜੂਆਂ ਮਰ ਜਾਂਦੀਆਂ ਹਨ। ਨੰਬਰ 8, ਤੁਸੀਂ ਇਸ ਦੀ ਵਰਤੋਂ ਨਾਲ ਫੇਸ ਉੱਪਰ ਅਤੇ ਹੱਥਾਂ ਉੱਪਰ ਝੁੜੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਫਟਕੜੀ ਦੇ ਟੁਕੜੇ ਨਾਲ ਤੁਸੀਂ ਆਪਣੇ ਹੱਥਾਂ ਅਤੇ ਫੇਸ ਉੱਪਰ ਮਾਲਿਸ਼ ਕਰੋ, ਕੁਝ ਦੇਰ ਬਾਅਦ ਠੰਡੇ ਪਾਣੀ ਨਾਲ ਧੋ ਲਵੋ। ਨੰਬਰ 9, ਕੁਝ ਲੋਕਾਂ ਦੇ ਪਸੀਨੇ ਵਿੱਚੋਂ ਬਹੁਤ ਬਦਬੂ ਆਉਂਦੀ ਹੈ ਤਾਂ ਫੜਕੜੀ ਨੂੰ ਨਹਾਉਣ ਵਾਲੇ ਪਾਣੀ ਵਿੱਚ ਮਿਲਾ ਕੇ ਨਹਾਉਣ ਨਾਲ ਪਸੀਨੇ ਦੀ ਬਦਬੂ ਤੋਂ ਰਾਹਤ ਮਿਲੇਗੀ। ਨੰਬਰ 10, ਪਾਣੀ ਨੂੰ ਸ਼ੁੱਧ ਕਰਨ ਲਈ ਤੁਸੀਂ ਫੜਕੜੀ ਨੂੰ ਪਾਣੀ ਵਿੱਚ ਪਾ ਕੇ 1/2 ਘੰਟਾ ਰੱਖੋ, ਗੰਦਾ ਪਾਣੀ ਸਾਫ਼ ਹੋ ਜਾਵੇਗਾ। ਉਮੀਦ ਹੈ ਤੁਹਾਨੂੰ ਇਹ ਸਾਰੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।